ਸਾਰ ਸਿਤਨਵੰਤ ਕਨੀ ਸੰਸਾਰ ਮੰਤਨ ਮੁਖ ਬੋਲਹਿ ਹਰ ਮੁਖੇ ਸਦਾ ਸਦਾ ਜਨ ਹੋਤੇ ਸੁਖੀ ਏਕੋ ਏਕ ਏਕ ਪਛਾਨੈ ਇਤ ਉਤ ਕਿ ਓਹੋ ਸੋਝੀ ਜਾਨੈ ਨਾਮ ਸੰਗ ਜਿਸ ਕਾ ਮਨ ਮਾਨਿਆ ਨਾਨਕ ਤਨਹਿ ਨਿਰੰਜਨ ਜਾਨਿਆ ਗੁਰ ਪ੍ਰਸਾਦਿ ਆਪਨ ਆਪ ਸੁਝੈ ਤਿਸ ਕੀ ਜਾਨਹੁ ਤ੍ਰਿਸ਼ਨਾ 부ਝੈ ਸਾਰ ਸੰਗ ਹਰ ਹਰ ਜਿਸ ਕਹਿਤ ਸਰਵ ਰੋਗ ਤੇ ਓਹ ਹਰ ਜਨ ਰਹੈਤ ਆਰਤਨ ਕੀਰਤਨ ਕੇਵਲ ਬਖਿਆਨ ਗ੍ਰਸਤ ਮੈ ਸੋਈ ਨਿਰਵਾਨ ਏਕ ਉਪਰ ਜਿਸ ਜਨ ਕੇ ਆਸਾ ਤਿਸ ਕੀ ਘਟੀਆਂ ਜਮਕੀ ਫਾਸਾ ਪਾਦ ਬ੍ਰਹਮ ਕੀ ਜਿਸ ਮਨ ਭੂਖ ਨਾਨਕ ਤਸਹਿ ਨਾ ਲਾਗੇ ਦੁਖ ਜਿਸ ਕੋ ਹਰ ਪ੍ਰਮਾਣ ਚਿਤਿ ਆਵੈ ਸੋ ਸੰਤ ਸੋਇ ਲਾ ਨਹੀਂ ਤੁਲਾਵੈ ਜਿਸ ਪ੍ਰਭ ਆਪਣਾ ਕਿਰਪਾ ਕਰੈ ਸੋ ਸੇਵਕ ਕੋ ਕਿਸ ਤੇ ਡਰੈ ਜੈਸਾ ਸਾ ਤੈਸਾ ਦ੍ਰਿਸ਼ਟਾ ਆਪਣੇ ਕਾਰਜ ਮਹਿ ਆਪ ਸਮਾਇਆ ਸੋਦ ਤੋ ਸੋਦ ਸੋ ਜਿਸ ਜਿਆ ਗੁਰਪਤਾ ਗੁਰਪ੍ਰਸਾਦ ਤਤ ਸਭੂਝਿਆ ਜਬ ਦੇਖੋ ਤ ਸਭ ਕਿਸ਼ਮੂਲ ਨਾਨਕ ਸੋ ਸੂਖਮ ਸੋਈ ਅਸਥੂਲ ਨਹ ਕਹ ਜਨਮੈ ਨਹ ਕਿਸ਼ਮ ਰਾਇ ਆਪਣ ਚਲਤ ਆਪ ਹੀ ਕਰੈ ਆਮਨ ਜਾਮਨ ਦ੍ਰਿਸ਼ਟ ਅੰਦਰਿਸ਼ਟ ਅਗਕਾਰਿ ਧਾਰਿ ਸਭ ਸ੍ਰਿਸ਼ਟ ਆਪੇ ਆਪ ਸਗਲ ਮਹ ਆਪ ਅਨਕ ਜੁਗਤ ਰਜਸਥਾਪੋਥਾਪ ਅਬਿਨਾਸੀ ਨਾਹੀ ਕਿਛੁ ਖੰਡ ਧਾਰਨ ਤਾਰਿ ਰਹਿਉ ਬ੍ਰਹਮੰਡ ਅਲਖ ਭੇਵ ਪੁਰਖ ਪ੍ਰਤਾਪ ਅਬਜ ਪਾਏ ਤਾ ਨਾਨਕ ਜਾਪ ਜਨ ਪ੍ਰਵਜਾਤਾ ਸੋ ਸੋਭਾਵੰਤ ਸਕਲ ਸੰਸਾਰ ਉਦਰੈ ਤਨਮੰਤ ਪ੍ਰਭ ਕੇ ਸੇਵਕ ਸਕਲ ਉਧਾਰਨ ਪ੍ਰਭ ਕੇ ਸੇਵਕ ਦੂਖ ਵਿਸਾਰਣ ਆਪੇ ਮੇਲੇ ਕਿਰਪਾਲ ਗੁਰ ਕਾ ਸਬਦ ਜਪ ਭੈ ਨਿਹਾਲ ਓਨ ਕੀ ਸੇਵਾ ਸੋਈ ਲਾਗੈ ਜਿਸਨੋ ਕਿਰਪਾ ਕਰੇ ਬੜ ਭਾਗੈ ਨਾਮ ਜਪਤ ਪਾਵੈ ਬਿਸਰਾਮ ਨਾਨਕ ਤਿਨ ਪੁਰਖ ਕੋ ਉਤਮ ਕਰਮਾਨ ਜੋ ਕੁਛ ਕਰ ਪ੍ਰਭ ਕਾ ਰੰਗ ਸਦਾ ਸਦਾ ਵਸੈ ਹਰ ਸੰਗ ਸਹਿ ਸੁਭਾਏ ਹੋਵੇ ਸੋ ਹੋਏ ਕਰਨ ਹਰਿ ਪਛਾਣੈ ਸੋਏ ਪ੍ਰਭ ਕਾ ਕੀ ਅਜਨ ਮੀਠ ਲਗਾਨਾ ਜੈਸਾ ਸਾਤ ਐਸਾ ਦ੍ਰਿਸ਼ਟਾਨਾ ਜਿਸ ਤੂ ਭਜੇ ਤਸ ਮਾਹਿ ਸਮਾਏ ਉਹ ਸੁਖ ਨਿਧਾਨ ਉਨੋ ਬਰਿਆ ਆਪਸ ਕੋ ਆਪ ਦੀਨੋ ਮਾਨ ਨਾਨਕ ਪ੍ਰਭ ਜਨ ਏਕੋ ਜਾਨ ਸ਼ਲੋਕ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਨਨ ਹਾਰ ਜਾਗ ਸਬਰਨ ਉਦਰੀਏ ਨਾਨਕ ਤਿਸ ਬਲਿਹਾਰ ਅਸ਼ਟਪਦੀ ਟੂਟੀ ਗੰਢਣ ਹਾਰ ਗੋਪਾਲ ਸਰਬ ਜੀਆਂ ਆਪੇ ਪ੍ਰਤਪਾਲ ਸਗਲ ਕ ਚਿੰਤਾ ਜਸ ਮਨ ਮਾਹੇ ਤਿਸਤੇ ਬਿਰਥਾ ਕੋਈ ਨਾ ਹੈ ਰੇ ਮਨ ਮੇਰੇ ਸਦਾ ਹਰ ਜਾਵੇ ਅਬਨਾਸੀ ਪ੍ਰਭ ਆਪੇ ਆਵੇ ਆਪਨ ਕੀਆ ਕਛੂ ਨਾ ਹੋਏ ਜਿਸ ਉਪਰਾਨੀ ਲੋਚੈ ਕੋਏ ਤਿਸ ਬਿਨਾ ਹੀ ਜੀ ਰਹਿ ਕਾਮ ਗਤ ਨਾਨਕ ਜਪੇ ਇਕ ਹਰ ਨਾਮ ਰੂਪਵੰਤ ਹੋਏ ਨਾਹੀ ਮੋਹ ਪ੍ਰਭ ਕੀ ਜੋਤ ਸਗਲ ਘਟ ਸੋਹੈ ਤਰਮੰਤਾ ਹੋਏ ਕਿਆ ਕੋ ਗਰਵੈ ਜਾਂ ਸਭ ਕਿਸ ਤਸਕਾਰ ਦਈਆ ਦਰਬੈ ਸੂਰਾ ਜੇ ਕੋ ਕਹਾਵੇ ਪ੍ਰਭ ਕੀ ਕਲਾ ਬਿਨਾ ਕਹਿਤਾਵੇ ਜੇ ਕੋ ਹੋਏ ਬਹਿ ਦਾਤਾਰ ਤਿਸ ਦੇ ਨ ਹਾਰ ਜਾਣਾ ਗਵਾਰ ਜਿਸ ਕੋ ਪ੍ਰਸਾਦ ਊਟੈ ਹੋ ਰੋਗ ਨਾਨਕ ਸੋ ਜਨ ਸਦਾ aroog ਜੋ ਮੰਤਰ ਕੋ ਥਮੈ ਥੰਮਨ ਤੇ ਗੁਰ ਕਾ ਸ਼ਬਦ ਮਨੇ ਅਸ ਥੰਮਨ ਜੋ ਬਾਖਾਨ ਨਾਪ ਚੜਤ ਰੈ ਪ੍ਰਾਣੀ ਗੁਰ ਚਰਨ ਲਗਤਨ ਸਤਰਾ ਜੋ ਅੰਧਕਾਰ ਦੀਪ ਪ੍ਰਗਾਸ ਓ ਗੁਰ ਦਰਸ਼ਨ ਦੇਖਨ ਹੋਏ ਵਿਗਾਸ ਓ ਜੋ ਮਹਾ ਉਧਿਆਨ ਮਹਿ ਮਾਰਗ ਪਾਵੇ ਤੋ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ ਤੇਰਾ ਸੰਤਨ ਕੇ ਬਾਛੋ ਤੂਰ ਨਾਨਕ ਕੇ ਹਰ ਲੋਚਾ ਪੂਰ ਮਨ ਮੂਰਖ ਕਾਹੇ ਬਿਲਲਾਈਐ ਬੁਰਬਲ ਕੇ ਕਾ ਲਖਿਆ ਪਾਈਐ ਦੁਖ ਸੁਖ ਪ੍ਰਭ ਦੇ ਬਨਹਾਰ ਅਵਰਤਿਆ ਤੂ ਤਸੈ ਚਤਾਰ ਜੋ ਕਛ ਕਰੈ ਸੋਈ ਸੁਖਮਾਨ ਭੂਲਾ ਕਾਹੇ ਫਿਰੇ ਅਜਾਨ ਕੌਣ ਬਸਤਾਈ ਤੇਰਾ ਸੰਗ ਲਪਟਰੇ ਰਸ ਲੋਭੀ ਪਤੰਗ RAM ਨਾਮ ਜਪ ਹਿਰਦੇ ਮਾਹੇ ਨਾਨਕ ਪਾਸੇ ਤੇ ਕਰ ਜਾਹੇ ਜਿਸ ਵਖਰ ਕੋ ਲੈ ਤੋ ਆਇਆ RAM ਨਾਮ ਸੰਤਨ ਕਰ ਪਾਇਆ ਤਾਂ ਜਬ ਮਾਨ ਲਿਓ ਮਨ ਮੋਲੇ RAM ਨਾਮ ਹਿਰਦੇ ਮਹਿ ਤੂਰ ਲਾਤ ਕੇਪ ਸੰਤਹਿ ਸੰਗ ਚਾਲ ਅਵਰਤਿ ਆਗ ਵਿਖਿਆ ਜੰਜਾਲ ਧਨ ਤਨ ਕਹੈ ਸਭ ਕੋਏ ਮੁਖ ਊਜਲ ਹਰ ਦਰਗਹ ਸੋਏ ਇਹੋ ਵਾਪਾਰ ਵਿਟਲਾ ਵਾਪਾਰ ਨਾਨਕ ਤਾਂ ਕੈ ਸਤਿ ਬਰਿਹਾਰਾ ਚਰਨ ਸਾਧ ਕੇ ਧੋਏ ਧੋਏ ਪੀਓ ਅਰ ਸਾਧ ਕੋ ਆਪਣਾ ਜੀਓ ਸਾਧਕ ਤੂਰ ਕਰੋ ਇਸ ਨਾਨ ਸਰੂ ਪਰ ਜਾਈਐ ਕੁਰਬਾਨ ਸਰ ਸੇਵਾ ਵਡ ਭਾਗੀ ਪਾਈਐ ਸਾਧ ਸੰਗ ਹਰ ਕੀਰਤਨ ਗਾਈਐ ਅਨਕ ਬਿਗਨ ਤੇ ਸਾਧੂ ਰਾਖੈ ਹਰ ਗੁਣ ਗਾਇ ਅਮਰਤ ਰਸ ਚਾਖੈ ਓਟ ਗਈ ਸੰਤਸ ਅਦਰ ਆਇਆ ਸਰਬ ਸੂਖ ਨਾਨਕ ਤੇ ਪਾਇਆ ਮਿਰਦਕ ਕਉ ਜੀਵਾਲਣ ਹਾਰ ਭੁਖੇ ਕਉ ਦੇਵਤ ਅਧਾਰ ਸਰਬ ਰਧਾਨ ਜਾ ਕੇ ਦ੍ਰਿਸ਼ਟੀ ਮਾਹੇ ਪੁਰਬ ਲਿਖੇ ਕਾਲਹਿਣਾ ਪਾਹੇ ਸਭ ਕਿਸ ਤਸਕਾ ਉਹੋ ਕਰਨੈ ਜੋਗ ਤਿਸ ਬਿਨ ਦੂਸਰ ਹੋਵਾ ਨਾ ਹੋਊਗ ਜਪ ਜਨ ਸਦਾ ਸਦਾ ਦਿਨ ਰੈਣੀ ਸਭ ਤੇ ਉਚ ਨਿਰਮਲ ਹੈ ਕਰਨੇ ਕਰਿ ਕਰਪਾ ਜਿਸ ਕਉ ਨਾਮ ਦੀਆ ਨਾਨਕ ਸੋ ਜਨ ਨਿਰਮਲthia ਜਾ ਕੈ ਮਨ ਗੁਰ ਕੀ ਪ੍ਰਤੀਤ ਤਿਹ ਜਨ ਆਵੇ ਹਰਿ ਪ੍ਰਭ ਚੀਤ ਭਗਤ ਭਗਤ ਸੁਣੀਐ ਤਿਹ ਲੋਏ ਜਾ ਕੈ ਹਿਰਦੈ ਕੋ ਹੋਏ ਸਤ ਕਰਣੇ ਸਤਾ ਕੀ ਰਹੈ ਤਾ ਸਜ ਹਿਰਦੈ ਸਤਮੋਕ ਹੈਤ ਸਾਜਿ ਦੇ ਸਾਚਾ ਆਕਾਰ ਸਤ ਵਰਤੈ ਸਾਚਾ ਪਾਸਾਰ ਪਰਮ ਬ੍ਰਹਮ ਜਿਨ ਸਤ ਕਰ ਜਾਤਾ ਨਾਨਕ ਸੋ ਜਨ ਸਚ ਸਿਮਾਤਾ ਸ਼ਲੋਕ ਰੂਪ ਨ ਰੇਖ ਨ ਰੰਗ ਕਿਛ ਤ੍ਰਿ ਗੁਣ ਤੇ ਪ੍ਰਭ ਭੈਣ ਤਸਹਿ ਬੁਝਾਇ ਨਾਨਕ ਜਿਸ ਹੋਵੈ ਸੋ ਪ੍ਰਸੰਨ ਅਸਤਪਦੇ ਅਵਨਾਸੀ ਪਰਮਨ ਮਹਾਰਾਗ ਮਾਨਹੁ ਕੀ ਤੂ ਪ੍ਰੀਤਿ ਤਿਆਗ ਤਿਸਤੇ ਪਰਾ নাহি ਕਿਛ ਕੋਏ ਸਰਬਨ ਅੰਤਰ ਏਕੋ ਸੋਏ ਆਪੇ ਬੀਨਾ ਆਪੇ ਦਾਨ ਗਹਿਰ ਕੰਬੀਰ ਗਹਿੀਰ ਸੁਜਾਨਾ ਪਾਰਬ੍ਰਹਮ ਪਰਮੇਸ਼ਰ ਗੁਬਿੰਦ ਕਿਰਪਾ ਨਿਧਾਨ ਦਇਆਲ ਬਖਸ਼ੰਦ ਸਾ ਤੇਰੇ ਕੀ ਸਰਣੀ ਪਾਉ ਨਾਨਕ ਮਨ ਇਹ ਨਰਾਉ ਮਨਸਾ ਪੂਰਨ ਸਰਣਾ ਜੋਗ ਜੋ ਕਰਪਾ ਸੋਈ ਹੋਗ ਹਰਨ ਪ੍ਰਣ ਜਾ ਕਾ ਨੇਤਰ ਹੋਰ ਤਿਸ ਕਾ ਮੰਤਰ ਨਾ ਜਾਣੈ ਹੋਰ ਅਨਤ ਰੂਪ ਮੰਗਲ ਸਦ ਜਾ ਕੈ ਸਰਬਤੋਕ ਸੁਨੀਆ ਘਰਤਾ ਕੈ ਰਾਜ ਮਹਿ ਰਾਜ ਜੋਗ ਮਹਿ ਜੋਗੀ ਤਪ ਮਹਿ ਤਪੀ ਸਰਗ੍ਰਸਤ ਮਹਿ ਭੋਗੀ ਅਧਿਆਇ ਤਾਇ ਭਗਤ ਅਹ ਸੁਖ ਪਾਇਆ ਨਾਨਕ ਤੇ ਸਪੁਰਖ ਕਾ ਕਰਨ ਅੰਤ ਨ ਪਾਇਆ ਜਾਕੇ ਲੀਲਾ ਕੀ ਮਿਤਨਾਹੇ ਸਗਲ ਦੇ ਬਹਾਰੇ ਅਵਗਾਹੇ ਪਿਤਾ ਕ ਜਨਮ ਕ ਜਾਨੈ ਪੂਤ ਸਗਲ ਪਰੋਇ ਆਪਣੈ ਸੂਤ ਸੁਮਤ ਗਿਆਨ ਧਿਆਨ ਜਨ ਦੇ ਜਨ ਦਾਸ ਨਾਮ ਤੇ ਆਵਹਿ ਸੇ ਤੇ ਗੁਣ ਮੈਂ ਜਾਕੂ ਪਰਮਾਏ ਜਨਮ ਰਹਿ ਫਿਰ ਆਵੈ ਜਾਏ ਉਚ ਨੀਚ ਤਿਸ ਕੇ ਅਸਥਾਨ ਜੈ ਸੋ ਜਨਾਵੈ ਤੈਸਾ ਨਾਨਕ ਜਾਨ ਨਾਨਾ ਰੂਪ ਨਾਨਾ ਜਾਕੇ ਰੰਗ ਨਾਨਾ ਭੇ ਕਰੇ ਇਕ ਰੰਗ ਨਾਨਾ ਵਿਦ ਕੀ ਨੂੰ ਵਿਸਤਾਰ ਪ੍ਰਭ ਬਨਾਸੀ ਤੰਕਾਰ ਨਾ ਨਾ ਚਲ ਤਕਰੇ ਖਿਨ ਮਾਹੇ ਪੂਰ ਰਯੋ ਪੂਰਨ ਸਭ ਟਾਏ ਨਾ ਨਾ ਵਿਦ ਕਰ ਬਰਤ ਬਨਾਏ ਆਪਣੀ ਕੀਮਤ ਆਪੇ ਪਾਏ ਸਭ ਕਰ ਤਿਸਕੇ ਸਭ ਤਿਸਕੇ ਠਾਓ ਜਪ ਜਪ ਜੀਵੇ ਨਾਨਕ ਹਰਿ ਨਾਉ ਨਾਮਕ ਧਾਰੇ ਸਗਲੇ ਜੰਤ ਨਾਮਕ ਧਾਰੇ ਖੰਡ ਬ੍ਰਹਮੰਡ ਨਾਮਕ ਧਾਰੇ ਸਮਰਤ ਵੇਦ ਪੁਰਾਨ ਨਾਮਕ ਧਾਰੇ ਸੁਨਨ ਗਿਆਨ ਧਿਆਨ ਨਾਮਕ ਧਾਰੇ ਸਗਲ ਆਗਾ ਨਾਮਕ ਨਾਮ ਕੇ ਧਾਰੇ ਆਗਾਸ ਪਾਤਲ ਨਾਮਕ ਧਾਰੇ ਸਗਲ ਆਕਾਰ ਨਾਵਕਧਾਰੇ ਪੁਰੀਆ ਸਾਭਾਵਨਾ ਨਾਮਕ ਸੰਗੁਦਰੇ ਸੁਨ ਸ੍ਰਾਵਣ ਕਰਿ ਕਿਰਪਾ ਜਿ ਸਾਪਨੈ ਨਾਮ ਲਾਏ ਨਾਨਕ ਚੌਥੇ ਪਦਮਹਿ ਸੋ ਜਨ ਗਤ ਪਾਏ ਰੂਪ ਸਤਜਾ ਕਾ ਸਤ ਅਸਥਾਨ ਪੁਰਖ ਸਤ ਕੇਵਲ ਪ੍ਰਧਾਨ ਕਰਤੂਤ ਸਤ ਸਤਜਾ ਕੀ ਬਾਣੀ ਸਤ ਪੁਰਖ ਸਾ ਮਾਹੇ ਸਮਾਣੀ ਸਤ ਕਰਮ ਜਾ ਕੀ ਰਚਨਾ ਸਤ ਮੂਰ ਸਤ ਸਤੋ ਉਤਪਤ ਸਤ ਕਰਨੇ ਨਰਮਲ ਨਰਮਲੇ ਜਿਸੇ 부ਜਾਏ ਤਸੇ ਸਭਲੇ ਸਤਿਨਾਮ ਪ੍ਰਭ ਕਾ ਸੁਖਦਾਇ ਵਿਸਵਾਸ ਸਤ ਨਾਨਕ ਗੁਰ ਤੇ ਪਾਈ ਸਤਿਬਚਨ ਸਾਧੂ ਉਪਦੇਸ ਸਤੇ ਜਨ ਜਾ ਕੇ ਹਿਰਦੈ ਪ੍ਰਵੇਸ਼ ਸਤ ਨਿਰਤ 부ਜੈ ਕੋਏ ਨਾਮ ਜਗਤ ਕਾ ਕੀ ਗਤੋ ਆਪ ਸਤ ਕੀ ਸਭ ਸਾਥ ਆਪੇ ਜਾਣੇ ਆਪਣੀ ਮਿਤ ਗਤ ਜਿਸ ਕੀ ਸਿਰ ਸੋ ਕਰਨੇ ਹਾਰ ਵਰਣ 부ਜ ਕਰਤ ਵਿਚਾਰ ਕਰਦੇ ਕਿ ਮੈ ਤਨ ਜਾਣੈ ਕੀ ਨਾਨਕ ਜੋਤਿਸ ਭਾਵੈ ਸੋ ਵਰਤੀਆ ਬਿਸਮਨ ਬਿਸਮ ਭਏ ਬਿਸਮਾਦ ਜਨ ਪੂਜੈ ਤਸਾਇਆ ਸਵਾਦ ਪ੍ਰਭ ਕੈ ਰੰਗ ਰਾਜਨ ਰਹੈ ਗੁਰ ਕੈ ਬਚਨ ਪਦਾਰਸ ਲਹੇ ਓਏ ਦਾਤੇ ਦੁਖਾ ਟਣਹਾਰ ਜਗ ਕੈ ਸੰਗਤ ਰਹਿ ਸੰਸਾਰ ਜਨ ਕੈ ਸੇਵਕ ਸੋਵਟ ਭਾਗੇ ਜਨ ਕੈ ਸੰਗ ਇਕਲਵ ਲਾਗੇ ਗੁਰ ਗੋਬਿੰਦ ਕੀਰਤਨ ਜਨ ਗਾਵੇ ਗੁਰ ਪ੍ਰਸਾਦ ਨਾਨਕ ਫਲ ਪਾਵੇ ਸ਼ਲੋਕ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ ਅਸ਼ਟਪਦੇ ਚਰਨ ਸਾਤ ਸਤ ਪਰਸਨ ਹਾਰ ਪੂਜਾ ਸਾਤ ਸਰ ਸੇਵਦਾਰ ਦਰਸ਼ਨ ਸਾਤ ਸਤ ਪੇਖਨ ਹਾਰ ਨਾਮ ਸਾਤ ਸਰ ਤੇ ਹਵਨ ਹਾਰ ਆਪ ਸਾਤ ਸ ਸਭ ਧਾਰਿ ਆਪੇ ਗੁਣ ਆਪੇ ਗੁਣ ਕਰੇ ਸ਼ਬਦ ਸਾਤ ਸਤ ਪ੍ਰਭਕਤਾ ਸੁਰਤ ਸਾਤ ਸਤ ਜਸ ਸੁਨਤਾ ਬੁਜਨ ਹਾਰ ਕੋ ਸਰ ਸਭ ਹੋਏ ਨਾਨਕ ਸਤ ਸਤਪ੍ਰਭ ਸੋਏ ਸਤ ਸ੍ਰੂਪ ਰਿਤਾ ਜਨ ਮਾਨਿਆ ਕਰਨ ਕਰਾਵਨ ਤਨ ਮੂਰ ਪਛਾਨਿਆ ਜਾ ਕਰਦਾ ਵਿਸ਼ਵਾਸ ਪਰਬ ਆਇਆ ਤਤ ਗਿਆਨ ਇਸ ਮਨ ਪਰਟਾਇਆ ਪਹਿ ਤੇਂਦਰਪੋ ਹੋਏ ਬਸਾਨਾ ਜਿਸ ਤੋਂ ਉਪਜੈਤ